सच को मिटाओगे तो मिटोगे जहान से, डरता नहीं अकाल शहंशाह की शान से। उपदेश हमारा सुन लो जरा दिल के कान से, हम कह रहे हैं तुमको खुदा की जुबान से, हम कह रहे हैं तुमको खुदा की जुबान से। वाहिगुरु जी का खालसा वाहिगुरु जी की फतेह। सो गुरु प्यारी साध संगत जी, असीं पहुँच चुकी हाँ फतेहगढ़ साहिब सरहंद दे विच, जिथे कि दीवान टोडर मल की हवेली है। दीवान टोडर मल जिसने कि अपनी जिंदगी की सारी कमाई जो भी उस कोल सी उसने सारा कुछ लुटा दिता सिख इतिहास दे लई, सिख शहादतां दे लई। जिहड़ा सब तो वड्डा दानी है, सब तो अमीर आदमी, जिहड़ी कि उन्हें संस्कारां दे लई, छोटे साहबजादियां दे संस्कारां दे लई जिहड़ी जगह खरीदी सी 78,000 सोने दीआं मोहरां खड़ियां करके, जिहड़ी सिख इतिहास दे विच तां पूरा वर्ल्ड वाइड दे विच सब तो महंगी जगह है, जिहड़ी कि 2,50,00,000,00,000 की जगह है। वह जगह सिख इतिहास की तो पूरे वर्ल्ड वाइड की सब तो महंगी जगह है। तो तुम देख सकते हो वैसे सिख इतिहास के जिन्हें भी महान शख्सियत हुई उन्हों का बड़ा महान सतिकार किया जाता है, पर पता नहीं क्यों टोडर मल जिसने कि एड्डी वड्डी शहादत दी, तो अज उन्हों की हवेली किवें खंडर बनी पई है। साड़ी सिख कौम इस दे वल क्यों नहीं ध्यान दिंदी? वैसे कहंदे ने कि जिथे जाए बहे मेरा सतगुरु सो थान सुहावा राम राजे। जिथे भी बाबा जी ने पैर पाए ने वह थान बहुत सुहावे हो जाते हैं, उत्थे गुरुद्वारा साहब बना दिते जाते हैं। पर गुरु दे प्यारे जिन्हां ने गुरुआं दे लई इन्नी वड्डी शहादतां दित्तियां, असी उन्हां दे लई क्यों नहीं उन्हां दे वल ध्यान दित्ते दिंदे ने? असी सड़कां पुट पुट के दुबारा बनाई जाते हैं, पर जिन्हां ने इन्नी वड्डी शहादत दी, अपनी जिंदगी की कमाई दे दी, असी क्यों नहीं ध्यान दे रहे दीवान टोडर मल की हवेली दे लई? क्यों इसनू खंडर बनाया गया है? इत्थे लोग आते हैं तो फोटो खिचा के चले जाते हैं, इसनू तो असी म्यूजियम भी नहीं बना सकते। वैसे साड़ियां सरकारां किते म्यूजियम बना रही है, किते विरासत ए खालसा बना रही है, पर इस हवेली नू जिन्हां ने इन्नी वड्डी शहादत दी उन्हां नू क्यों नहीं गोरिया जा रहा? सो तुसी देख सकते हो इसकी हालत। सो गुजारिश करते हैं सिख कौम नू कि अपनी इस शहादत का मुल पाओ। तो दीवान टोडर मल, वैसे गेट भी इत्थे बनया होया है दीवान टोडर मल का यादगारी गेट फतेहगढ़ साहब सरहंद दे विच, पर गुजारिश करदे आं उन्हां दी हवेली वल भी ध्यान दिता जावे ते उन्हां दी शहादत नूं याद किया जावे। कहणियां ने सौखियां निभाउणियां ने औखियां, कहणियां ने सौखियां निभाउणियां ने औखियां, केड़ा करजा चुकांदा इंज देश दा, हथी नी पुतवार हुंदे तन जिगरा गुरु दसमेश दा, हथी नी पुतवार हुंदे तन जिगरा गुरु दसमेश दा, हथी नी पुतवार हुंदे हथी नी पुतवार हुंदे। बड़े होणगे कहांदे नीता सुचियां वाले, बड़े होणगे कहांदे नीता सुचियां वाले, हिका चौड़ियां वाले ते तोणा उचियां वाले, केड़ा पुत्रां नूं वारे शुक्र गुजारे, दसो जेरा एडा केड़े दरवेश दा, हथी नी पुतवार हुंदे तन जिगरा गुरु दसमेश दा, हथी नी पुतवार हुंदे तन जिगरा गुरु दसमेश दा, हथीनी पुतवार हुंदे। हथी हुंदे ना बुझाए दीवे खानदान दे, हथी हुंदे ना बुझाए दीवे खानदान दे, एने सौखे नी लुटाने टूटे जिंद जान दे, साडे सिर उते पग
ਨੀ ਬੁੱਧਵਾਰ ਹੁੰਦੇ ਧਨ ਜਿਗਰਾ ਗੁਰੂ ਦਸਮੇਸ਼ ਦਾ ਹੱਥੀ ਨੀ ਬੁੱਧਵਾਰ ਹੁੰਦੇ ਧਨ ਜਿਗਰਾ ਗੁਰੂ ਦਸਮੇਸ਼ ਦਾ ਸੋ ਇੱਥੇ ਜਿਹੜੇ ਬਾਬਾ ਜੀ ਨੇ ਜਿਹੜੇ ਇੱਥੋਂ ਦਾ ਧਿਆਨ ਰੱਖਦੇ ਨੇ ਅਤੇ ਇੱਥੇ ਸਾਫ਼ ਸਫਾਈ ਕਰਦੇ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਧਿਆਨ ਰੱਖ ਰਹੇ ਹੋ ਇਸ ਹਵੇਲੀ ਦਾ? ਮੈਨੂੰ 5 ਮਹੀਨੇ ਹੋ ਗਏ ਜਿਹੜੇ ਰਹਿੰਦੇ ਨੂੰ ਜੀ। ਪਹਿਲਾਂ ਆਪਣੇ ਹੋਰ ਸਿੰਘ ਦੀ ਡਿਊਟੀ ਸੀ, ਫਿਰ ਮੇਰੀ ਲੱਗੀ ਆ ਜੀ ਡਿਊਟੀ ਉਰੇ। ਕੌਣ ਡਿਊਟੀ ਲਗਾਉਂਦਾ ਤੁਹਾਡੀ ਇੱਥੇ? ਡਿਊਟੀ ਮੈਨੇਜਰ ਸਾਹਿਬ ਲਾਉਂਦੇ ਜੀ ਸਾਡੀ ਡਿਊਟੀ। ਕਿੱਥੋਂ ਦੇ ਮੈਨੇਜਰ ਸਾਹਿਬ? ਮੈਨੇਜਰ ਸਾਹਿਬ ਆਪਣੇ ਪਟਿਆਲੇ ਦੇ ਨੇ ਜੀ। ਸਾਡੇ ਪ੍ਰਧਾਨ ਜੀ ਵੀ ਸਾਡੇ ਪ੍ਰਧਾਨ ਸਾਹਿਬ ਜੀ ਨੇ ਤੇ ਉਹਨਾਂ ਨੇ ਵੀ ਕਿਹਾ ਤਾ ਵੀ ਇਹ ਹਵੇਲੀ ਬਣਾਓ, ਵੀ ਇਹ ਹਵੇਲੀ ਚ ਆਪਣੀ ਖੰਡਰ ਹੋ ਰਹੀ ਆ, ਸਿੱਖੀ ਇਤਿਹਾਸ ਆਪਣੇ ਸਿੱਖੀ ਇਤਿਹਾਸ ਖਤਮ ਹੋ ਰਿਹਾ, ਇਹ ਹਵੇਲੀ ਬਣਾਓ। ਅਤੇ ਬਾਬਾ ਜੀ ਗੁਲਜ਼ਾਰ ਜੀ ਨੂੰ ਕਾਰਸੇ ਵਾਲਿਆਂ ਨੂੰ ਕਿਹਾ ਤਾ ਜੀ ਵੀ ਉਹ ਬਾਬਾ ਜੀ ਗੁਲਜ਼ਾਰ ਜੀ ਕਾਰਸੇ ਵਾਲਿਆਂ ਨੇ ਕਹਿੰਦੇ ਠੀਕ ਹੈ ਜੀ ਅਸੀਂ ਬਣਾ ਦਾਂਗੇ। ਇਹ ਕਾਰਸੇ ਵਾਲੇ ਹਵੇਲੀ ਸ਼ੁਰੂ ਕਰਤੀ ਬੀਬੀ ਜੀ, ਉਹ ਕਹਿੰਦੇ ਪਹਿਲਾਂ ਅਸੀਂ ਦਰਸ਼ਨ ਡਿਊਟੀ ਬਣਾਵਾਂਗੇ ਜੀ, ਦਰਸ਼ਨ ਡਿਊਟੀ ਬਣਾ ਕੇ ਫਿਰ ਅਸੀਂ ਹਵੇਲੀ ਸ਼ੁਰੂ ਕਰਾਂਗੇ ਜੀ। ਅਤੇ ਭਰਾਤ ਭਾਗ ਵਾਲੇ ਸਰਕਾਰ ਵੱਖ ਬੋਰਡ ਵਾਲੇ ਜੀ ਆ ਕੇ ਅਤੇ ਬਾਬਾ ਜੀ ਨੂੰ ਕਹਿੰਦੇ ਵੀ ਤੁਸੀਂ ਕਿਹਨੂੰ ਪੁੱਛ ਕੇ ਤਾਂ ਹਵੇਲੀ ਬਣਾਉਣ ਲੱਗਿਆ? ਅਤੇ ਉਹ ਕਹਿੰਦੇ ਵੀ ਅਸੀਂ ਕਿਹਨੂੰ ਪੁੱਛ ਕੇ ਪ੍ਰਧਾਨ ਸਾਹਿਬ ਨੇ ਆਗਿਆ ਕਰੀ ਅਤੇ ਅਸੀਂ ਬਣਾ ਰਹੇ ਹਾਂ। ਉਹ ਕਹਿੰਦੇ ਵੀ ਜਿੰਨੇ ਵੀ ਪੁਰਾਣੀਆਂ ਮਾਰਜਾਂ ਹੈ, ਪੁਰਾਣੀ ਸਰਕਾਰੀ ਇਹ ਮਤਲਬ ਕਿ ਹਵੇਲੀਆਂ ਪੁਰਾਣੀਆਂ ਮਸੀਤਾਂ ਇਹ ਸਾਡੇ ਸਰਕਾਰ ਦੇ ਅੰਡਰ 'ਚ ਹੋ ਗਈਆਂ, ਇਹ ਤੁਸੀਂ ਨਹੀਂ ਹਵੇਲੀ ਬਣਾ ਸਕਦੇ, ਸਾਡੇ ਸਰਕਾਰ ਦੇ ਅੰਡਰ 'ਚ ਆ ਗਈ। ਫਿਰ ਬਾਬਾ ਜੀ ਗੁਲਜ਼ਾਰ ਜੀ ਆਪਣੇ ਗੁਲਜ਼ਾਰ ਜੀ ਬਾਬਾ ਜੀ ਕਾਰਸੇ ਵਾਲੇ ਫਿਰ ਆਪਣਾ ਸਮਾਨ ਚੱਕ ਕੇ ਲੈ ਗਏ ਜੀ, ਆਪਣਾ ਬਜਰੀ ਰੇਤਾ ਸਮੈਂਟ ਇੱਟਾਂ ਸਭ ਸਰੀਆ ਸੁਰੀਆ ਲੈ ਗਏ ਜੀ। ਉਹਨਾਂ ਨੇ ਭਰਾਤ ਭਾਗ ਵਾਲੇ ਸਰਕਾਰ ਨੇ ਬੱਕ ਬੋਰਡ ਵਾਲਿਆਂ ਨੇ ਬੰਦ ਕਰਾਇਆ ਬੀਬੀ ਜੀ ਕੰਮ ਇਹ। ਅੱਛਾ, ਸਰਕਾਰ ਕਹਿੰਦੀ ਹੈ ਕਿ ਇੱਥੇ ਕੁਛ ਨਹੀਂ ਬਣਾ ਸਕਦੇ, ਇਹ ਹੁਣ ਸਰਕਾਰ ਦੇ ਅੰਡਰ ਹੈ ਹਵੇਲੀ? ਹਾਂਜੀ, ਉਹ ਬੀਬੀ ਜੀ ਉਹ ਐਂ ਕਹਿੰਦੇ ਵੀ ਬਣਾਵਾਂਗੇ ਤਾਂ ਅਸੀਂ ਬਣਾਵਾਂਗੇ, ਤੁਸੀਂ ਨਹੀਂ ਬਣਾਉਣੀ। ਇਹ ਬੀਬੀ ਜੀ ਫਿਰ ਉਹਨਾਂ ਨੇ ਰੋਕ ਲਾਤੀ ਸਰਕਾਰ ਨੇ ਬੱਕ ਬੋਰਡ ਵਾਲਿਆਂ ਨੇ ਜੀ। ਹਾਂਜੀ, ਅਸੀਂ ਸਟੇ ਲੱਗ ਗਈ ਬੀਬੀ ਜੀ, ਬੱਕ ਬੋਰਡ ਵਾਲਿਆਂ ਨੇ ਬੰਦ ਕਰਾਇਆ ਕੰਮ, ਇਹ ਤਾਂ ਅਸੀਂ ਤਾਂ ਬਣਾ ਰਹੇ ਤੇ ਬੀਬੀ ਜੀ, ਇਹ ਬੱਕ ਬੋਰਡ ਵਾਲਿਆਂ ਨੇ ਬੰਦ ਕੰਮ ਕਰਾਇਆ ਬੀਬੀ। ਹੋਰ ਤਾਂ ਜੀ ਬੀਬੀ ਜੀ ਇੱਥੇ ਮਤਲਬ ਕਿ ਟੋਟਰਮਲ ਜੀ ਸੋਨੇ ਤੋਂ ਪਾਰ ਕਰਦੇ, ਖੱਤਰੀ ਸੀਗੇ, ਸੋਨੇ ਤੋਂ ਪਾਰ ਕਰਦੇ, ਉਹਦੇ ਖੱਤਰੀ 'ਚ ਰਹਿੰਦੇ ਤੇ ਜੀ, ਜਾਂ ਉਰੇ ਰਹਿੰਦੇ ਤੇ ਜੀ। ਉਹਦੇ ਬਾਅਦ ਜੀ ਟੋਟਰਮਲ ਜੀ ਰਹਿੰਦੇ, ਜਹਾਜ਼ਾਂ ਦਾ ਕੰਮ ਵੀ ਕਰਦੇ, ਉਹਨੂੰ ਕਹਿੰਦੇ ਤੇ ਜਹਾਜ਼ ਹਵੇਲੀ ਬੀਬੀ ਜੀ, ਜਹਾਜ਼ ਦਾ ਹੀ ਨਕਸ਼ਾ ਜਹਾਜ਼ ਹਵੇਲੀ, ਤਾਂ ਹੀ ਤਾਂ ਨਾਮ ਜਹਾਜ਼ ਹਵੇਲੀ ਰੱਖਿਆ। ਅਰੇ ਜਹਾਜ਼ ਹਵੇਲੀ ਰੱਖਿਆ ਜੀ ਬਾਬਾ ਜੀ ਬੀਬੀ ਜੀ, ਜਦ ਇਹ ਮਤਲਬ ਕਿ ਸਾਹਿਬ ਜਦ ਨੀਹਾਂ 'ਚ ਚਿਣ ਰਹੇ ਤੇ, ਇਹ ਟੋਟਰਮਲ ਜੀ ਉਸ ਟਾਈਮ ਸੁਨਾਮ ਚਲੇ ਗਿਆ ਜੀ, ਜਾਂ ਸੁਨਾਮ ਚਲੇ ਗਿਆ, ਜਾਂ ਟੋਟਰਮਲ ਜੀ ਆਪਣਾ ਵਜੀਦੇ ਖਾਂ ਨੀਹਾਂ 'ਚ ਚਿਣ ਰਹੇ ਤੇ, ਟੋਟਰਮਲ ਜੀ ਉਹ ਕਹਿੰਦਾ ਵਜੀਦੇ ਖਾਂ ਕਹਿੰਦਾ ਬੱਚਿਆਂ ਨੂੰ ਕਹਿੰਦਾ ਵੀ ਤੁਸੀਂ ਧਰਮ ਕਲੂਬ ਕਰੋ, ਤੁਸੀਂ ਮੁਸਲਮਾਨ ਹੋ। ਅਤੇ ਉਹ ਸਾਹਿਬਜ਼ਾਦੇ ਕਹਿੰਦੇ, ਬਾਬਾ ਜੀ ਕਹਿੰਦੇ ਅਸੀਂ ਨਹੀਂ ਮੁਸਲਮਾਨ, ਸਿੱਖੀ ਰਹਾਂਗੇ ਜੀ, ਸਿੱਖੀ ਕੌਮ 'ਚ ਰਹਾਂਗੇ, ਸਿੱਖੀ 'ਚ ਰੱਖਾਂਗੇ, ਅਸੀਂ ਸਿੱਖੀ ਨਹੀਂ ਛੱਡਣੀ। ਅਤੇ ਉਹ ਕਹਿੰਦਾ ਮੁਸਲਮਾਨ ਬਣੋ, ਨਹੀਂ ਤਾਂ ਉਹਨਾਂ ਨੇ ਫਿਰ ਬੀਬੀ ਜੀ ਜਾਂ ਇੱਥੇ ਨੀਹਾਂ ਦੇ ਵਿੱਚ ਕੰਧਾ ਚਿਣ ਰਹੇ ਤੇ, ਜਾਂ ਇੱਥੇ ਕਿ ਦੀਵਾਰ ਇੱਥੇ ਤੱਕ ਆਈ ਗਰਦਨ ਤੱਕ ਦੀਵਾਰ ਫੜ ਕੇ ਗਿਰ ਗਈ ਜੀ, ਜਾਂ ਦੀਵਾਰ ਫੜ ਕੇ ਗਿਰ ਗਈ। ਅਤੇ ਉਹਨਾਂ ਨੇ ਬੀਬੀ ਜੀ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦੇ ਉਹ ਕਹਿੰਦੇ ਵੀ ਇਹ ਨਹੀਂ ਘੂਰ ਕਰਦੇ, ਉਹ ਫਿਰ ਮਨਾਉਣ ਲੱਗ ਗਏ, ਫਿਰ ਨਹੀਂ ਮੰਨੇ। ਉਹਨਾਂ ਨੇ ਫਿਰ ਆਪਣਾ ਵਜੀਦੇ ਖਾਂ ਨੇ ਸੰਘ ਰਗਾ ਕੱਟਤੀਆਂ ਜੀ, ਵੀ ਸੰਘ ਰਗਾ ਕੱਟ ਕੇ ਜੀ ਵਜੀਦੇ ਖਾਂ ਨੇ ਬੀਬੀ ਜੀ ਫਿਰ ਉਹਨਾਂ ਨੂੰ ਜਿਹੜੀ ਆਪਣਾ ਨਿਧਾਨ ਸਿੰਘ ਦਾ ਗੁਰਦੁਆਰਾ ਬਣਿਆ ਜੀ, ਨਿੰਗਾ ਬਾਬਾ ਜੀ ਦਾ ਗੁਰਦੁਆਰਾ, ਉੱਥੇ ਫਿਰ ਉਹਨਾਂ ਨੇ ਗਰਦਨਾਂ ਵੱਢ ਕੇ ਉਹਨਾਂ ਦੀਆਂ ਸਾਹਿਬਜ਼ਾਦੀਆਂ ਦੇ ਛੱਡਤੀਆਂ ਜੀ, ਜਾਂ ਸਾਹਿਬਜ਼ਾਦੇ ਗਰਦਨ ਛੱਡਤੀਆਂ ਬੀਬੀ ਜੀ। ਅਤੇ ਉਹਦੇ ਬਾਅਦ ਜੀ ਇਹ ਟੋਟਰਮਲ ਜੀ ਉਸ ਟਾਈਮ ਸੁਣਾ, ਫਿਰ ਉੱਥੇ ਆ ਕੇ ਬੀਬੀ ਸ਼ੇਰਾਂ ਨੇ ਰਾਖੀ ਕਰੀ, 2 ਸ਼ੇਰ ਆਏ ਉੱਥੇ, ਸ਼ੇਰਾਂ ਨੇ ਆ ਕੇ ਰਾਖੀ ਕਰੀ, ਉਹ ਸਾਹਿਬਜ਼ਾਦੇ ਨੇ, ਜਦ ਸਾਹਿਬਜ਼ਾਦੇ ਰਾਖੀ ਕਰੀ ਫਿਰ ਉਸ ਟਾਈਮ ਆਪਣਾ ਟੋਟਰਮਲ ਜੀ ਆਇਆ ਸੁਨਾਮ ਤੋਂ, ਜਾਂ ਸੁਨਾਮ ਤੋਂ ਆ ਕੇ ਟੋਟਰਮਲ ਜੀ ਨੂੰ ਪਤਾ ਲੱਗਾ ਵੀ ਸਾਹਿਬਜ਼ਾਦੇ ਪੂਰੇ। ਟੋਟਰਮਲ ਜੀ ਵਜੀਦੇ ਖਾਂ ਨੂੰ ਕਹਿੰਦਾ ਮੈਨੂੰ ਜਗ੍ਹਾ ਚਾਹੀਦਾ, ਬੱਚਿਆਂ ਦਾ ਸਤਿਕਾਰ ਕਰਨਾ। ਉਹ ਕਹਿੰਦੇ ਤੁਹਾਡੀ ਜਗ੍ਹਾ ਕੋਈ ਨਹੀਂ, ਤੁਹਾਡੀ ਜਗ੍ਹਾ ਅਨੰਦਪੁਰ ਸਾਹਿਬ, ਉੱਥੇ ਜਾਓ। ਕਹਿੰਦਾ ਮੈਨੂੰ ਜਗ੍ਹਾ ਚਾਹੀਦੀ ਹੈ, ਮੈਂ ਬੱਚਿਆਂ ਦਾ ਸਤਿਕਾਰ ਕਰਨਾ। ਕਹਿੰਦਾ ਨਹੀਂ, ਜਗ੍ਹਾ ਚਾਹੀਦੀ। ਅਤੇ ਉਹ ਕਹਿੰਦਾ ਵੀ ਮੈਂ ਕੀਮਤ ਦਊਂਗਾ, ਟੋਟਰਮਲ ਜੀ ਕਹਿੰਦਾ ਮੈਂ ਕੀਮਤ ਦਊਂਗਾ। ਕਹਿੰਦਾ ਤੇਰੇ ਕੋਲ ਕੀ ਆ? ਕਹਿੰਦਾ ਮੇਰੇ ਕੋਲ ਸੋਨੇ ਦੀਆਂ ਮੋਹਰਾਂ। ਕਹਿੰਦੇ ਠੀਕ ਆ, ਫਿਰ ਖੁਸ਼ ਹੋ ਗਿਆ ਜੀ ਵਜੀਦੇ ਖਾਂ। ਜਦ ਵਜੀਦੇ ਖਾਂ ਨੂੰ ਇੰਨੇ ਟੋਟਰਮਲ ਜੀ ਨੇ ਕਿਹਾ ਵੀ ਤੈਨੂੰ ਸੋਨੇ ਦੀਆਂ ਮੋਹਰਾਂ ਦਊਂਗਾ, ਫਿਰ ਕਹਿੰਦਾ ਲਿਆ। ਫਿਰ ਉਸ ਟਾਈਮ ਤਾਂ ਬੀਬੀ ਜੀ ਆਪਣੇ ਗੁੱਡੀਆਂ ਹੈ ਨਹੀਂ ਦੀਆਂ, ਫਿਰ ਗਧੀਆਂ ਦੇ ਖੁਰਜੀਆਂ ਭਰ ਭਰ ਕੇ ਇੱਥੋਂ ਲੈ ਕੇ ਗਏ ਜੀ, 78,000 ਮੋਹਰ ਦੀਆਂ ਖੁਰਜੀਆਂ ਭਰ ਕੇ ਲੈ ਕੇ ਜੀ ਇੱਥੋਂ ਟੋਟਰਮਲ ਜੀ।
ਟੋਟਰ ਮੱਲ ਜੀ ਨੇ ਜਾ ਕੇ ਜਾਂ ਉੱਥੇ ਚੌਥੀ ਰੂਪ ਗੁਰਦੁਆਰਾ ਸਾਹਿਬ ਐਂ ਵਿਛਾਈਆਂ ਅਤੇ ਟੋਟਰ ਮੱਲ ਜੀ ਨੇ ਜੇ ਉਹ ਵਜੀਦਾਂ ਖਾ ਤਾ ਉਹ ਕਹਿੰਦਾ ਐਂ ਨਹੀਂ ਇਹਨੂੰ ਖੜੀਆਂ ਕਰੋ ਫਿਰ ਖੜੀਆਂ ਕਰਕੇ ਬੀਬੀ ਜੀ 78,000 ਮੋਹਰ ਦਿੱਤੀ ਸੀ ਉਸ ਟਾਈਮ ਵਜੀਦੇ ਉਹਨੇ ਟੋਟਰ ਮੱਲ ਜੀ ਨੇ ਵਜੀਦੇ ਖਾਂ ਨੂੰ ਫਿਰ ਵਜੀਦੇ ਖਾਂ ਜਦ ਉੱਥੇ ਬੱਚੇ ਲਿਜਾਣੇ ਸੀ ਚੱਕ ਕੇ ਫਿਰ ਵਜੀਦੇ ਖਾਂ ਨੂੰ ਕਹਿੰਦੇ ਵੀ ਮੈਨੂੰ ਆਪਣੇ ਦੇ ਬੰਦੇ ਵੀ ਮੈਂ ਬੱਚਿਆਂ ਨੂੰ ਚੱਕ ਕੇ ਲਿਜਾਣਾ ਸੰਸਕਾਰ ਕਰਨ ਵਾਸਤੇ ਲਿਜਾਣਾ ਬੱਚੇ ਇਹਨਾਂ ਨੇ ਬੀਬੀ ਜੀ ਫਿਰ ਮੋਹਰਾਂ ਵੀ ਹੋਰ ਲੈ ਲਈਆਂ ਤੀਆਂ ਮੋਹਰਾਂ ਵੀ ਲੈ ਲਈ ਅਤੇ ਪੈਸੇ ਵੀ ਹੋਰ ਲੈ ਦਿੱਤੇ ਜੀ ਫਿਰ ਇਹ ਝੂਠ ਬੋਲ ਕੇ ਜੀ ਇਹਨਾਂ ਨੇ ਲੈ ਕੇ ਬੰਦੇ ਨਹੀਂ ਆਪਣੇ ਭੇਜੇ ਜੀ ਆਪਣੇ ਬੰਦੇ ਨਹੀਂ ਭੇਜੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਮਾਤਾ ਜੀ ਨੇ ਚੱਕ ਕੇ ਲਈ ਆਪਣੇ ਮੋਢਿਆਂ 'ਤੇ ਧੰਨ ਧੰਨ ਬਾਬਾ ਫਤਿਹ ਸਿੰਘ ਨੂੰ ਉਹਨਾਂ ਦੇ ਘਰ ਦੇ ਲਗੇ ਮਾਤਾ ਜੀ ਬਸ ਉਹਨਾਂ ਪਰਿਵਾਰ ਨਹੀਂ ਤਾ ਜੀ ਟੋਟਰ ਮੱਲ ਜੀ ਮੀਆਂ ਬੀਬੀ ਕਲਟੇ ਦੇ ਜਿਵੇਂ ਬੀਬੀ ਜੀ ਜਦ ਟੋਟਰ ਮੱਲ ਜੀ ਸਤਿਕਾਰ ਕਰਕੇ ਬੱਚਿਆਂ ਦਾ ਉਰੇ ਆ ਗਏ ਅਤੇ ਬੀਬੀ ਜੀ ਟੋਟਰ ਮੱਲ ਜੀ ਉਰੇ ਆ ਗਏ ਸਤਿਕਾਰ ਕਰਕੇ ਬੱਚਿਆਂ ਦਾ ਫਿਰ ਵਜੀਦੇ ਖਾਂ ਉਰੇ ਆ ਗਿਆ ਵਜੀਦੇ ਖਾਂ ਕਹਿੰਦਾ ਵੀ ਨਹੀਂ ਤੈਨੂੰ ਮਾਰ ਦਾਂਗੇ ਨਹੀਂ ਤੈਨੂੰ ਸਤੀਏ ਦੇਵਾਂਗੇ ਬਈ ਉਹ ਫਿਰ ਟੋਟਰ ਮੱਲ ਜੀ ਬੀਬੀ ਜੀ ਇੱਥੋਂ ਚਲੇ ਗਏ ਅਤੇ ਆਪਣੇ ਪਿੰਡ ਕਾਕੜਾ ਪਿੰਡ ਤਾਂ ਉਹਨਾਂ ਦਾ ਸੰਗਰੂਰ ਕੋਲ ਪੈਂਦਾ ਬੀਬੀ ਜੀ ਆਪਣੇ ਪਿੰਡ ਕਾਕੜੇ ਚਲੇ ਗਏ ਜੀ ਸੰਗਰੂਰ ਕੋਲ ਪੈਂਦਾ ਜੀ ਉਹਦੇ ਬਾਅਦ ਜੀ ਆਪਣੇ ਸਿੰਘਾਂ ਨੂੰ ਕਹਿੰਦਾ ਜਾਓ ਸਿੰਘੋ ਜਾਓ ਜਾ ਕੇ ਬੱਚਿਆਂ ਦੀਆਂ ਹਸਤੀਆਂ ਲੈ ਕੇ ਜੋਤੀ ਰੂਪ ਗੁਰਦੁਆਰਾ ਸਾਹਿਬ ਤੋਂ ਫਿਰ ਆਪਣੇ ਦੋ ਸਿੰਘ ਆ ਕੇ ਬੀਬੀ ਜੀ ਇੱਥੋਂ ਹਸਤੀਆਂ ਲੈ ਕੇ ਗਏ ਹਸਤੀਆਂ ਲਿਜਾ ਕੇ ਟੋਟਰ ਮੱਲ ਜੀ ਦੇ ਪਿੰਡ ਲੱਗੇ ਟੋਟਰ ਮੱਲ ਜੀ ਦੇ ਪਿੰਡ ਤੋਂ ਬੀਬੀ ਜੀ ਇੱਕ ਅਬਲਾ ਵਾਲ ਪਿੰਡ ਆ ਭਗਵਾਨੀਗੜ੍ਹ ਦੇ ਕੋਲ ਜੀ ਫਿਰ ਉੱਥੇ ਜਾ ਕੇ ਉਹਨਾਂ ਨੇ ਹਸਤੀਆਂ ਉਹਨਾਂ ਦੀਆਂ ਦੱਬੀਆਂ ਜੀ ਦੱਬ ਕੇ ਉੱਥੇ ਮਤਲਬ ਕਿ ਥੜਾ ਬਣਾਤਾ ਜੀ ਉਹ ਥੜੇ ਦੇ ਵਿੱਚੋਂ ਜਲ ਆ ਰਿਹਾ ਜੀ ਹੁਣ ਜਦ ਮਰਜ਼ੀ ਦੇਖ ਸਕਦੇ ਬੀਬੀ ਜੀ ਇਹ ਭਗਵਾਨੀਗੜ੍ਹ ਜਗ੍ਹਾ ਜੀ ਅਬਲਾ ਵਾਲ ਦੇ ਪਿੰਡ ਕੋਲ ਅਬਲਾ ਵਾਲ ਪਿੰਡ ਹੈ ਜੀ ਨ ਭਗਵਾਨੀਗੜ੍ਹ ਹੈ ਜੀ ਆ ਅਬਲਾ ਵਾਲ ਪਿੰਡ ਹੈ ਜੀ ਇੱਧਰਲੇ ਪਾਸੇ ਦਿੜਵਾ ਪਿੰਡ ਹੈ ਦਿੜਵੇ ਪਿੰਡ ਤੋਂ ਬੀਬੀ ਜੀ ਰਿਹਾ ਇਸ ਸਾਲ ਜੋੜ ਮੇਲੇ ਨੂੰ ਲੰਗਰ ਲੱਗਦਾ ਜੀ ਜਿਵੇਂ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਸਰਕਾਰ ਨੇ ਇੱਥੇ ਸਟੇ ਲਾ ਦਿੱਤੀ ਹੈ ਸਰਕਾਰ ਕਹਿੰਦੀ ਹੈ ਕਿ ਜਿੰਨੀਆਂ ਵੀ ਪੁਰਾਣੀਆਂ ਇਮਾਰਤਾਂ ਹੁੰਦੀਆਂ ਨੇ ਉਹ ਸਰਕਾਰ ਦੇ ਅੰਡਰ ਹੁੰਦੀਆਂ ਨੇ ਸੋ ਇੱਥੇ ਸਟੇ ਲੱਗ ਚੁੱਕੀ ਹੈ ਇੱਥੇ ਇੱਕ ਬਾਬਾ ਜੀ ਸੀ ਕਾਰ ਸੇਵਾ ਵਾਲੇ ਜਿਹੜੇ ਆਏ ਸੀ ਜਿਹੜੇ ਇੱਥੇ ਹਵੇਲੀ ਨੂੰ ਸਵਾਰਨ ਆਏ ਸੀ ਕਿ ਹਵੇਲੀ ਨੂੰ ਬਣਾਇਆ ਜਾਵੇਗਾ ਕਿਉਂਕਿ ਸਿੱਖ ਕੌਮ ਦੀ ਮਹਾਨ ਸ਼ਹਾਦਤ ਨੇ ਦੀਵਾਨ ਟੋਡਰ ਮੱਲ ਜੀ ਪਰ ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਰੱਜਦੀਆਂ ਕਿਉਂ ਕਬਜ਼ਾ ਕਰੀ ਬੈਠੀਆਂ ਨੇ ਹਰ ਜਗ੍ਹਾ 'ਤੇ ਸੋ ਦੇਖਦੇ ਹਾਂ ਕਿ ਸਰਕਾਰ ਨੂੰ ਸ਼ਰਮ ਆਉਂਦੀ ਹੈ ਕਿ ਉਹ ਦੀਵਾਨ ਟੋਡਰ ਮੱਲ ਦੀ ਹਵੇਲੀ ਬਣਾਉਂਦੇ ਨੇ ਜਾਂ ਨਹੀਂ ਸੋ ਇੱਕ ਵਾਰ ਫਿਰ ਤੋਂ ਸਿੱਖ ਕੌਮ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸਿੱਖ ਕੌਮ ਦੀ ਮਹਾਨ ਸ਼ਹਾਦਤ ਦੀਵਾਨ ਟੋਡਰਮੱਲ ਦੀ ਹਵੇਲੀ ਵੱਲ ਜਰਾ ਧਿਆਨ ਦਿੱਤਾ ਜਾਵੇ ਜਿਨ੍ਹਾਂ ਨੇ ਸਿੱਖ ਕੌਮ ਦੀ ਆਨ ਅਤੇ ਸ਼ਾਨ ਨੂੰ ਮੁੱਖ ਰੱਖਦਿਆਂ ਸੋਨੇ ਦੇ ਅੱਖਰਾਂ ਵਿੱਚ ਦਾਨ ਦਾ ਸੋਨੇ ਦੇ ਅੱਖਰਾਂ ਦੇ ਨਾਲ ਇੱਕ ਲਾਸਾਨੀ ਸ਼ਹਾਦਤ ਪ੍ਰਾਪਤ ਕੀਤੀ ਇੱਕ ਲਾਸਾਨੀ ਇਤਿਹਾਸ ਰਚਿਆ ਸੇ ਉਹਨਾਂ ਵਰਗਾ ਦਾਨ ਕੋਈ ਵੀ ਨਹੀਂ ਕਰ ਸਕਦਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਦੇ ਦਿੱਤੀ ਸੋ ਸਿੱਖ ਕੌਮ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸਿੱਖ ਕੌਮ ਦਾ ਇੱਕ ਮਹਾਨ ਸੇਵਾਦਾਰ ਜਿਸਨੇ ਆਪਣੀ ਜ਼ਿੰਦਗੀ ਦੇ ਦਿੱਤੀ ਸਿੱਖ ਕੌਮ ਦੇ ਲਈ ਉਸਦੀ ਹਵੇਲੀ ਵੱਲ ਜ਼ਰਾ ਗੌਰ ਫਰਮਾਇਆ ਜਾਵੇ ਦੀਵਾਨ ਟੋਡਰ ਮੱਲ ਦੀ ਹਵੇਲੀ ਵੱਲ ਮੈਂ ਰਾਧਿਕਾ ਸ਼ਰਮਾ ਪੰਜਾਬ 24